ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਗੋਭੀ ਦੇ ਪਕੌੜੇ ਲੈ ਕੇ ਆਏ ਹਾਂ। ਇਹ ਪਕੌੜੇ ਅਸੀਂ ਪੱਤਾ ਗੋਭੀ ਤੋਂ ਤਿਆਰ ਕੀਤੇ ਆ ਤੇ ਇਹ ਘਰ ਵਿੱਚ ਬਹੁਤ ਹੀ ਜ਼ਿਆਦਾ ਕ੍ਰਿਸਪੀ ਟੇਸਟੀ ਤੁਸੀਂ ਇਹਨੂੰ ਬਣਾ ਸਕਦੇ ਹੋਗੇ। ਪਰ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਜੋ ਨੀਚੇ ਰੈੱਡ ਕਲਰ ਦਾ ਬਟਨ ਦਿਖਾਈ ਦੇ ਰਿਹਾ ਉਸ ਉੱਪਰ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਅਸੀਂ ਜੋ ਵੀ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਅਸੀਂ ਪੱਤਾ ਗੋਭੀ ਦੇ ਪਕੌੜੇ ਬਣਾਵਾਂਗੇ। ਉਹਦੇ ਲਈ ਅਸੀਂ ਪੱਤਾ ਗੋਭੀ ਚੋਂ ਦੇਖੋ ਜੋ ਐਕਸਟਰਾ ਪੱਤੇ ਸੀਗੇ ਉਹ ਸਾਰੇ ਕੱਢ ਦਿੱਤੇ ਆ। ਇੱਧਰ ਅਸੀਂ ਗੋਭੀ ਨੂੰ ਗ੍ਰੇਟ ਕਰਕੇ ਰੱਖ ਲਿਆ, ਕੱਦੂਕਸ ਨਾਲ ਇਹਨੂੰ ਕੱਦੂਕਸ ਕਰਕੇ ਤਿਆਰ ਕਰ ਲਿਆ ਤੇ ਹੁਣ ਬਾਕੀ ਚੀਜ਼ਾਂ ਆਪਾਂ ਤਿਆਰ ਕਰ ਲੈਣੀਆਂ। ਇਹਦੇ ਲਈ ਹਾਂਜੀ, ਜੋ ਗੋਭੀ ਆਪਾਂ ਕੱਦੂਕਸ ਕਰਕੇ ਰੱਖੀ ਸੀ ਉਹਦੇ ਵਿੱਚੋਂ ਅਸੀਂ ਨਿਚੋੜ ਕੇ ਪਾਣੀ ਹੈ ਜਿਹੜਾ ਉਹ ਇੰਨਾ ਕੱਢ ਦਿੱਤਾ ਹੈਗਾ ਬਾਹਰ। ਅਸੀਂ ਇੱਕ ਵਾਰ ਜੋ ਸਾਰਾ ਪਾਣੀ ਬਾਹਰ ਕੱਢ ਲਿਆ ਹੈਗਾ ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਬਾਕੀ ਚੀਜ਼ਾਂ ਪਾਵਾਂਗੇ ਤਾਂ ਫਿਰ ਨਹੀਂ ਇਹਦਾ ਮਟੀਰੀਅਲ ਹੈ ਜਿਹੜਾ ਉਹ ਥੋੜਾ ਲੂਜ਼ ਜਿਹਾ ਬਣ ਜਾਂਦਾ ਹੈਗਾ। ਇਹ ਪਾਣੀ ਦੀ ਜੇ ਆਪਾਂ ਨੂੰ ਜ਼ਰੂਰਤ ਪਊਗੀ ਤਾਂ ਆਪਾਂ ਇਸ ਨੂੰ ਇਹਦੇ ਵਿੱਚ ਵਰਤ ਲਾਂਗੇ। ਇੱਕ ਵਾਰ ਤੁਸੀਂ ਵੀ ਇਹਦੇ ਵਿੱਚੋਂ ਪਾਣੀ ਹੈ ਜਿਹੜਾ ਸਾਰਾ ਨਿਚੋੜ ਕੇ ਕੱਢ ਲੈਣਾ, ਨਹੀਂ ਤਾਂ ਫਿਰ ਆਪਣਾ ਮਟੀਰੀਅਲ ਸਹੀ ਨਹੀਂ ਬਣੂਗਾ। ਤੇ ਇਹਦੇ ਵਿੱਚ ਪਾਉਣ ਲਈ ਅਸੀਂ ਕੱਟੇ ਹੋਏ ਪਿਆਜ਼ ਲਏ ਹੈਗੇ, ਬਰੀਕ ਕੱਟੇ ਹੋਏ ਇਹ ਪਿਆਜ਼ ਅਸੀਂ। ਤੇ ਇਧਰ ਅਸੀਂ ਅਦਰਕ, ਲਸਣ ਤੇ ਹਰੀ ਮਿਰਚ ਲਈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਕੁੱਟ ਕੇ ਗ੍ਰਾਈਂਡ ਕਰ ਲਾਂਗੇ ਜਾਂ ਕੁੱਟ ਕੇ ਵੀ ਤੁਸੀਂ ਇਹਦਾ ਪੇਸਟ ਬਣਾ ਸਕਦੇ ਹੋ। ਤੇ ਇੱਕ ਕੌਲੀ ਅਸੀਂ ਬੇਸਨ ਲਿਆ ਹੈਗਾ। ਪਹਿਲਾਂ ਅਸੀਂ ਜੋ ਗੋਭੀ ਕੱਦੂਕਸ ਕਰਕੇ ਰੱਖੀ ਸੀ ਉਹਦੇ ਉੱਪਰ ਅਸੀਂ 2 ਚਮਚ ਸੂਜੀ ਪਾ ਦਿੱਤੀ ਹੈ। ਤੁਸੀਂ ਸੂਜੀ ਦੀ ਜਗ੍ਹਾ ਤੇ ਚਾਵਲ ਦਾ ਆਟਾ ਵੀ ਪਾ ਸਕਦੇ ਹੋਗੇ, ਸੂਜੀ ਵੀ ਪਾ ਸਕਦੇ ਹੋ। ਇਹਨਾਂ ਦੋਨਾਂ ਚੀਜ਼ਾਂ ਨਾਲ ਪਕੌੜੇ ਜਿਹੜੇ ਉਹ ਆਪਣੇ ਕ੍ਰਿਸਪੀ ਬਣਦੇ ਨੇ, ਇਸ ਲਈ ਅਸੀਂ ਇਹਦੇ ਵਿੱਚ ਸੂਜੀ ਪਾ ਰਹੇ ਹਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਦਾ ਜੋ ਪੇਸਟ ਬਣਾ ਕੇ ਰੱਖਿਆ ਉਹ ਐਡ ਕਰ ਦਾਂਗੇ। ਤੇ ਹੁਣ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦਾਂਗੇ। ਤੇ ਹੁਣ ਥੋੜਾ ਜਿਹਾ ਅਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਪਾ ਰਹੇ ਹਾਂ। ਤੁਸੀਂ ਇਹਦੀ ਜਗ੍ਹਾ ਤੇ ਇਹਦੇ ਵਿੱਚ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਇਹ ਥੋੜਾ ਜਿਹਾ ਖੱਟਾ ਟੇਸਟ ਦੇਣ ਲਈ ਹੈਗਾ, ਇਹਦੇ ਨਾਲ ਟੇਸਟ ਜਿਹੜਾ ਪਕੌੜਿਆਂ ਦਾ ਵਧੀਆ ਆਉਂਦਾ ਹੈਗਾ। ਜੀਰਾ ਪਾਵਾਂਗੇ, ਥੋੜਾ ਜਿਹਾ ਅਸੀਂ ਇਹਦੇ ਵਿੱਚ ਜੀਰਾ ਪਾ ਦਿੱਤਾ। ਤੇ ਹੁਣ ਮਸਾਲੇ ਐਡ ਕਰਾਂਗੇ। 1 ਚਮਚ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾ ਦਾਂਗੇ। ਲਾਲ ਮਿਰਚ ਕਈਆਂ ਦੀ ਜ਼ਿਆਦਾ ਕੌੜੀ ਹੁੰਦੀ ਹੈ, ਤੁਸੀਂ ਇਹਨੂੰ ਆਪਦੇ ਹਿਸਾਬ ਨਾਲ ਪਾ ਸਕਦੇ ਹੋ। 1 ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਇਹ ਸਿਰਫ ਕਲਰ ਦੇਣ ਲਈ ਹੈ। 1 ਚਮਚ ਨਮਕ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਬੇਸਨ ਐਡ ਕਰ ਦਾਂਗੇ। ਤੇ ਹੁਣ ਅਸੀਂ ਬੇਸਨ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ। ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਇਹਦਾ ਜਿਹੜਾ ਆਪਾਂ ਥੋੜਾ ਜਿਹਾ ਡੋ ਵਾਂਗੂ ਸ਼ੇਪ ਬਣਾ ਲਾਂਗੇ। ਜ਼ਿਆਦਾ ਤੁਸੀਂ ਇਹਨੂੰ ਪਤਲਾ ਨਹੀਂ ਰੱਖਣਾ ਤੇ ਨਾ ਹੀ ਜ਼ਿਆਦਾ ਗਾੜਾ ਰੱਖਣਾ, ਬਸ ਡੋ ਵਾਂਗੂ ਇਹਦੀ ਸ਼ੇਪ ਦੇ ਦੇਣੀ ਹੈਗੀ। ਇਸ ਤਰ੍ਹਾਂ ਨਹੀਂ ਛੱਡਣਾ ਹੈਗਾ ਇਹਨੂੰ, ਥੋੜਾ ਜਿਹਾ ਇਕੱਠਾ ਕਰਕੇ ਮਟੀਰੀਅਲ ਨੂੰ ਰੱਖ ਲੈਣਾ। ਜੇ ਆਪਾਂ ਨੂੰ ਸੁੱਕਾ ਲੱਗੂਗਾ ਆਪਾਂ ਥੋੜਾ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ, ਉਹੀ ਪਾਣੀ ਜੋ ਅਸੀਂ ਗੋਭੀ ਦੇ ਵਿੱਚੋਂ ਪਹਿਲਾਂ ਕੱਢ ਕੇ ਰੱਖਿਆ ਹੈਗਾ। ਅਸੀਂ ਇਹਦੇ ਵਿੱਚ ਹੁਣ ਥੋੜਾ ਜਿਹਾ ਪਾਣੀ ਐਡ ਕਰ ਦਾਂਗੇ। ਇਹ ਅਸੀਂ ਉਹੀ ਪਾਣੀ ਪਾਇਆ ਜੋ ਗੋਭੀ ਦੇ ਵਿੱਚੋਂ ਕੱਢਿਆ ਸੀਗਾ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ ਤੇ ਇਹਦਾ ਵਧੀਆ ਮਿਕਸਚਰ ਤਿਆਰ। ਅਸੀਂ ਕੜਾਈ ਦੇ ਵਿੱਚ ਆਇਲ ਗਰਮ ਹੋਣਾ ਰੱਖ ਦਿੱਤਾ ਸੀਗਾ ਤੇ ਆਇਲ ਸਾਡਾ ਗਰਮ ਹੋ ਗਿਆ। ਹੁਣ ਅਸੀਂ ਜੋ ਪਕੌੜੇ ਵਾਲਾ ਮਟੀਰੀਅਲ ਤਿਆਰ ਕਰਕੇ ਰੱਖਿਆ ਉਹਦੇ ਵਿੱਚੋਂ ਪਕੌੜੇ ਬਣਾ ਕੇ ਇਹਦੇ ਵਿੱਚ ਛੱਡਾਂਗੇ। ਇਸ ਤਰ੍ਹਾਂ ਚਮਚ ਨਾਲ ਤੁਸੀਂ ਛੱਡ ਸਕਦੇ ਹੋ। ਇਹਦੇ ਨਾਲ ਤਾਂ ਪਕੌੜੇ ਦਾ ਸਾਈਜ਼ ਵੀ ਛੋਟਾ ਬਣਦਾ ਤੇ ਆਪਾਂ ਜਿੰਨਾ ਸਾਈਜ਼ ਛੋਟਾ ਹੋਊਗਾ ਉਨੇ ਜ਼ਿਆਦਾ ਪਕੌੜੇ ਤਿਆਰ ਕਰ ਸਕਦੇ ਹਾਂਗੇ। ਤੇ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਚਮਚ ਨਾਲ ਪਾ ਦਾਂਗੇ। ਜੇ ਤੁਸੀਂ ਪਕੌੜਾ ਛੋਟੇ ਸਾਈਜ਼ ਦਾ ਰੱਖੋਗੇ ਤਾਂ ਉਹ ਜਲਦੀ ਵੀ ਪੱਕ ਕੇ ਤਿਆਰ ਹੋ ਜਾਂਦਾ, ਇਸ ਲਈ ਸਾਈਜ਼ ਵੈਸੇ ਤੁਸੀਂ ਆਪਦੇ ਅਕੋਰਡਿੰਗ ਰੱਖ ਸਕਦੇ ਹੋ। ਹਾਂਜੀ, ਸਾਡੇ ਪਕੌੜੇ ਬਣ ਕੇ ਤਿਆਰ ਹੋ ਗਏ ਆ। ਇਸ ਤਰ੍ਹਾਂ ਅਸੀਂ ਸਾਰੇ ਪਕੌੜੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸੌਸ ਨਾਲ ਸਰਵ ਕਰਕੇ ਖਾ ਸਕਦੇ ਹੋ। ਇਹ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੁਸੀਂ ਇਸ ਨੂੰ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ। ਇਹ ਕ੍ਰਿਸਪੀ ਬਣਦੇ ਕਿਉਂਕਿ ਅਸੀਂ ਇਹਦੇ ਵਿੱਚ ਸੂਜੀ ਵੀ ਪਾਈ ਹੈਗੀ। ਸੂਜੀ ਪਾਉਣ ਨਾਲ ਇਹ ਕ੍ਰਿਸਪੀ ਬਣ ਜਾਂਦੇ ਨੇ। ਜੇਕਰ ਸੂਜੀ ਤੇ ਤੁਸੀਂ ਇਹਦੇ ਵਿੱਚ ਚਾਵਲ ਦਾ ਆਟਾ ਨਹੀਂ ਵੀ ਪਾਉਣਾ ਚਾਹੁੰਦੇ, ਸਿੰਪਲ ਬੇਸਨ ਤੋਂ ਵੀ ਇਹਨੂੰ ਤੁਸੀਂ ਤਿਆਰ ਕਰ ਸਕਦੇ ਹੋਗੇ। ਤੇ ਇਹ ਪਕੌੜੇ ਬਹੁਤ ਵਧੀਆ ਬਣਦੇ ਨੇ, ਤੁਸੀਂ ਇਸ ਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਨੀਚੇ ਰੈੱਡ ਕਲਰ ਦੇ ਬਟਨ ਉੱਪਰ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।